गुड मॉर्निंग टू ऑल ऑफ यू. आई एम असिस्टेंट प्रोफेसर कुलदीप कौर. टूडे इज माई टॉपिक इंट्रोडक्शन टू एनाटॉमी एंड फिजियोलॉजी. मैं अच्छी जी थोड़ी जानकारी देवगी शरीरक रचना से क्रिया विज्ञान की जान पछाण. ये कि मनुखी शरीर एक गुंझलदार मशीन है जो कि कई पुर्जा मिल के क्रिया करती है. तो उस तरह ही मनुखी शरीर भी वक् वक् अंगों मिल के शरीर की कार्य प्रणाली चलाते हैं. शरीरक क्रिया रचना विज्ञान जी कि अपनी एनाटॉमी आदेश कि अपना मनुखी शरीर के जिन्हें भी अंग उन्होंने आकार बनकर बनावट कि जगह पर स्थित उन्होंने रूप आ उन्होंने बारे कि अपन जानकारी जी अपन एनाटॉमी तो प्राप्त की जाती है. मनुखी शरीर रचना जी विज्ञान का अध्ययन करने तो पता लगता है कि जेडे कि ये बहुत सारे अंग आ मनुखी शरीर आ जोड़े है कई अंगों तो मिल के बनता है. पहला जी सब तो स्टार्टिंग होती मनुख की वो की आ सैल आ सैल तो जोड़े बहुत सारे सैल मिल के आ ठीक है. मनुखी अंगों के जन्म मनुख जगा जन्म सैल तो पैदा होया है. सैल जोड़े है मिल के कि वह टिशू बनाते हैं. टिशू जोड़े टिशुआ के काफ़ी सारे समूह जोड़ा इकट्ठा होकर एकत्र होकर अंग बनते हैं. जोड़े ये अंग आ वह वक् वक् अंग जोड़े वो मिल के एक सिस्टम ज प्रणाली जी बनाती है. शरीरक रचना विज्ञान के अंग कि वो है राजी पहले नंबर पर है सैल टिशू अंग प्रणाली. सैल जोड़ा है मनुखी जीवन की मुढ़ली इकाई है. इन अंगों आप नंगी अख के नाल नहीं देख सकते. एक सूक्ष्मदर्शी यंत्र के नाल आप इन्हों देखा जा सकता है. सैल अपने अंदर भोजन इकट्ठा करके रखते हैं. भोजन तो जो ऑक्सीजन द्वारा जो ऊर्जा पैदा करते हैं इस ऊर्जा की वरतों वह शरीरक क्रियावान करने भी की जाती है. सैल जोड़े है सैल का समूह जोड़ा इकट्ठा हो के वो टिशू नू बना है. टिशू की चीज़ आ टिशू जोड़े है तंतु जिन्होंने कि आप सारे बहुत सारे सैलों के समूह में तंतु किया जाता है. जदों के इको मंत्र दे काम करने वाले जोड़े सैल आठे होकर काम करते हैं तो उन्होंने तंतु कह जाते. जो सैल आ कई सैल आ जोड़े इकट्ठे होकर इको किस्म का जो काम करते उन्होंने आप तंतु किया जाता है. तो इन तंतुआ दे 60% तो 90% तक पानी होता है. मनुखी शरीर में चार किस्म के तंतु पाए जाते हैं जिमें कि बंधक तंतु चमड़ी तंतु पठे तंतु और नाड़ी तंतु. अगे आ गया राजे अपना थर्ड पॉइंट सीगा अंग की आ अंग जोड़े है कई सारे जोड़े टिशुआ दे समूह तो अंगों का निर्माण होता है. ये अंग इको किस्म की बनकर काम करने वाले सैलों का समूह होंगे जिमें कि दिल दिमाग अंतड़ियाँ पेट फेफड़े और जीभ. इन अंगों तो मिल के अगे की बनता सिस्टम प्रणाली की चीज़ है. प्रणाली इको किस तरह के जोड़े काम करने वाले वक् वक् अंग कट्ठे होकर प्रणाली बनाते हैं सिस्टम बनाते हैं. जिमें कि अपने सह प्रणाली आ लहू गेड़ प्रणाली आ माश पठा प्रणाली आ नाड़ी प्रणाली आ मलत्याग प्रणाली आ. ये अंग अपना अपना काम जोड़ा लै एक दूसरे के अंगा दे मिलवर्तन करती है. अगे आ गया अपना शरीरक प्रबंध हड्डियां का वर्गीकरण. हड्डियां का वर्गीकरण हड्डियां की चीज़ आ हड्डियां जी कि मनुखी शरीर जोड़ा हड्डियां का ही ढांचा बनया हो. हड्डियां अपने शरीर में क्या आकार प्रदान कर दियाँ बनकर दिदियाँ शरीर के कोमल अंगों की रक्षा कर दें जिमें कि कोमल अंग देला फेफड़े दिमाग आदि. ठीक है मनुखी शरीर में वक् वक् किस्म दियाँ हड्डियां के मेल तो बनता जिमें कि लम्मिया हड्डियां छोटिया चपटिया बेटंगिया तिल रूपी हड्डियां. लम्मिया हड्डियां लम्मिया हड्डियां इस किस्म दियाँ हड्डियां जी है अपन लत्तां बाहां हत्थां दे विच भी पाई जांदियां हन. ये साड़ी चलन फिरन ते दियां क्रियावां विच सहायता करदियां हन. इन्हां हड्डियां तो बिना जिहड़ियां शरीरक क्रियावां करना संभव नहीं है. लौंग बोन की चीज़ होंगी जिहदे विच की आ दो सिरे बनदे होण हड्डी दे दो सिरे ते एक शाफ्ट जिहनूं कि डंडी दो सिरे और एक डंडी बनती हो चीज़ हैगी लौंग बोन. लौंग बोन के जड़ी अपन फिंगर उंगलों दो हड्डिया हैं वो अपन लम्बी हड्डिया के पाई जाए. अगे छोटिया हड्डिया कि
ਛੋਟੀਆਂ ਹੱਡੀਆਂ ਜਿਹੜੀਆਂ ਕਿ ਆਕਾਰ ਵਿੱਚ ਛੋਟੀਆਂ ਅਤੇ ਸਪੰਜੀ ਆਕਾਰ ਦੀਆਂ ਹੁੰਦੀਆਂ ਹਨ। ਇਹਨਾਂ ਛੋਟੀਆਂ ਹੱਡੀਆਂ ਉੱਤੇ ਸੰਯੋਜਕ ਜਿਹੜੇ ਹੈਗੇ ਤੰਤੂਆਂ ਦੀ ਜਿਹੜੀ ਤੈਅ ਉਹ ਚੜ੍ਹੀ ਹੁੰਦੀ ਹੈ। ਇਹ ਹੱਡੀਆਂ ਲੰਮੀਆਂ ਹੱਡੀਆਂ ਤੋਂ ਜਿਹੜੀਆਂ ਮਜ਼ਬੂਤ ਹੁੰਦੀਆਂ ਉਹ ਤਾਂ ਆਟੋਮੈਟਿਕਲੀ ਜਿਹੜੀ ਚੀਜ਼ ਲੰਮੀ ਹੋਊਗੀ ਉਹਨੂੰ ਤੋੜਨਾ ਆਸਾਨ ਹੁੰਦਾ, ਪਰ ਜਿਹੜੀ ਕਿ ਚੌਰਸ ਆ ਛੋਟੀ ਚੀਜ਼ ਆ ਉਹਨੂੰ ਆਪਾਂ ਤੋੜਨ ਵਿੱਚ ਜ਼ਿਆਦਾ ਮੁਸ਼ਕਲ ਆਉਂਦੀ ਹੈ। ਇਹ ਆਪਣੀਆਂ ਜਿਹੜੀਆਂ ਛੋਟੀਆਂ ਹੱਡੀਆਂ ਉਹ ਗਿੱਟੇ ਅਤੇ ਗੁੱਟ ਦੇ ਵਿੱਚ ਪਾਈਆਂ ਜਾਂਦੀਆਂ ਹਨ, ਜੋ ਕਿ ਇੱਕ ਡੀਟੀਆਂ ਦੇ ਆਕਾਰ ਦੀਆਂ ਹੁੰਦੀਆਂ ਹਨ। ਅੱਗੇ ਅੱਗੇ ਚਪਟੀਆਂ ਹੱਡੀਆਂ, ਫਲੈਟ ਬੋਨ। ਫਲੈਟ ਬੋਨ ਇਹ ਹੱਡੀਆਂ ਜਿਹੜੀਆਂ ਪਤਲੀਆਂ ਅਤੇ ਪੱਧਰੀਆਂ ਹੁੰਦੀਆਂ ਹਨ। ਇਹ ਹੱਡੀਆਂ ਸਪੰਜੀ ਹੱਡੀਆਂ ਅਤੇ ਪੁਖਤਾ ਹੱਡੀਆਂ ਦੀਆਂ ਦੋ ਪਰਤਾਂ ਦੇ ਮੇਲ ਤੋਂ ਬਣੀਆਂ ਹੁੰਦੀਆਂ ਹਨ। ਹੱਡੀਆਂ ਦੇ ਸਿਰਾਂ 'ਤੇ ਕਾਰਟੀਲੇਜ ਦੀ ਤੈਅ ਜਿਹੜੀ ਉਹ ਚੜ੍ਹੀ ਹੁੰਦੀ ਹੈ। ਇਹ ਹੱਡੀਆਂ ਜਿਹੜੀਆਂ ਹੈਗੀਆਂ ਆਪਣੀਆਂ ਪੱਸਲੀਆਂ, ਸੀਨਾ ਹੱਡੀ, ਮੌਰ, ਪੋਟਰੀਆਂ ਦੀਆਂ ਹੱਡੀਆਂ ਜਿਹੜੀਆਂ ਇਹਨਾਂ ਹੱਡੀਆਂ ਦੀ ਕਿਸਮ ਵਿੱਚ ਚਪਟੀਆਂ ਹੱਡੀਆਂ ਦੇ ਵਿੱਚ ਸ਼ਾਮਲ ਕੀਤੀਆਂ ਜਾਂਦੀਆਂ ਹਨ। ਅੱਗੇ ਅੱਗੇ ਰਾਜੇ ਬੇਟੰਗੀਆਂ ਹੱਡੀਆਂ। ਬੇਟੰਗੀਆਂ ਹੱਡੀਆਂ ਜਿਨ੍ਹਾਂ ਦਾ ਕੋਈ ਵੀ ਆਕਾਰ ਜਿਹੜਾ ਉਹ ਨਿਸ਼ਚਿਤ ਨਹੀਂ ਹੁੰਦਾ। ਇਹਨਾਂ ਹੱਡੀਆਂ ਦੀ ਜਿਹੜੀ ਬਣਤਰ ਉਹ ਕਾਫੀ ਗੁੰਝਲਦਾਰ ਹੁੰਦੀ ਹੈ। ਇਹ ਹੱਡੀਆਂ ਕੋਮਲ ਅੰਗਾਂ ਦੀ ਰੱਖਿਆ ਕਰਦੀਆਂ ਹਨ, ਜਿਵੇਂ ਕਿ ਨਰਵਸ ਟਿਸ਼ੂ, ਸੁਖਮਨਾ ਨਾੜੀ ਆਦਿ। ਇਹ ਸਾਡੇ ਚਿਹਰੇ ਦੀਆਂ ਹੱਡੀਆਂ, ਚੂਲੇ ਅਤੇ ਰੀੜ੍ਹ ਦੀ ਹੱਡੀਆਂ ਦੇ ਵਿੱਚ ਵੀ ਪਾਈਆਂ ਜਾਂਦੀਆਂ ਹਨ। ਕਹਿੰਦੇ ਆ ਕਿ ਜਿੰਨੀਆਂ ਜ਼ਿਆਦਾ ਬੇਟੰਗੀਆਂ ਹੱਡੀਆਂ ਆਪਣੇ ਚਿਹਰੇ ਦੀਆਂ ਹੁੰਦੀਆਂ ਹਨ, ਉਨੀਆਂ ਹੀ ਆਪਣਾ ਜਿਹੜਾ ਚਿਹਰਾ ਉਹ ਜ਼ਿਆਦਾ ਖੂਬਸੂਰਤ ਹੁੰਦਾ ਹੈ। ਅੱਗੇ ਆ ਗਿਆ ਰਾਜੀ ਫਿਫਥ ਪੁਆਇੰਟ ਜਿਹੜਾ ਹੈਗਾ ਤੁਹਾਡਾ, ਤਿਲ ਰੂਪੀ ਹੱਡੀਆਂ। ਇਹ ਜਿਹੜੀਆਂ ਛੋਟੀਆਂ ਆਜ਼ਾਦ ਤਿਲ ਰੂਪੀ ਬੀਜ ਵਰਗੀਆਂ ਹੱਡੀਆਂ ਹੁੰਦੀਆਂ ਹਨ, ਜੋ ਛੋਟੀਆਂ ਬਰੀਕ ਅਤੇ ਲਚਕੀਲੀਆਂ ਹੁੰਦੀਆਂ ਹਨ। ਇਹ ਹੱਡੀਆਂ ਜੋੜਾਂ ਦੇ ਆਸ ਪਾਸ ਮਾਸਪੱਠੀਆਂ ਦੀਆਂ ਤੰਦਾਂ ਵਿੱਚ ਵਿਕਸਿਤ ਹੁੰਦੀਆਂ ਹਨ। ਇਹ ਜੋੜਾਂ ਨੂੰ ਬੰਨਣ ਵਿੱਚ ਵੀ ਮਦਦ ਕਰਦੀਆਂ ਹਨ। ਅੱਗੇ ਆ ਗਿਆ ਜੋੜਾਂ ਦੀਆਂ ਕਿਸਮਾਂ, ਜੁਆਇੰਟ ਕੀ ਚੀਜ਼ ਹੈ। ਜੁਆਇੰਟ ਜਿੱਥੇ ਦੋ ਜਾਂ ਦੋ ਤੋਂ ਵੱਧ ਹੱਡੀਆਂ ਦੇ ਸਿਰੇ ਜਿਹੜੇ ਉਹ ਆਪਸ ਵਿੱਚ ਆ ਕੇ ਮਿਲਦੇ ਆ ਉਹ ਜੋੜ ਅਖਵਾਉਂਦਾ। ਜਿੱਥੇ ਦੋ ਜਾਂ ਦੋ ਤੋਂ ਵੱਧ ਹੱਡੀਆਂ ਆ ਕੇ ਮਿਲਦੀਆਂ ਦੇ ਸਿਰੇ ਜਿਹੜੇ ਆਪਸ ਵਿੱਚ ਮਿਲਦੇ ਆ ਉਹਨਾਂ ਨੂੰ ਜੋੜ ਕਿਹਾ ਜਾਂਦਾ ਹੈ। ਇਹਨਾਂ ਜੋੜਾਂ ਕਾਰਨ ਹੀ ਸਾਡੇ ਮਨੁੱਖੀ ਸਰੀਰ ਦੇ ਵਿੱਚ ਜਿਹੜੀਆਂ ਹਰਕਤ ਕਿਰਿਆਵਾਂ ਆਪਾਂ ਜੋ ਵੀ ਕੰਮ ਦਿਨ ਦੇ ਕਰਦੇ ਹਾਂ ਉਹ ਇਹਨਾਂ ਦੀ ਵਜ੍ਹਾ ਦੇ ਕਾਰਨ ਹੀ ਆਪਾਂ ਸਾਰੇ ਜਿਹੜੇ ਦਿਨ ਦੇ ਕੰਮ ਕਰੇ ਜਾਂਦੇ ਹਨ। ਇਹਨਾਂ ਵਿੱਚ ਪਹਿਲੇ ਨੰਬਰ 'ਤੇ ਹੈਗੇ ਆ ਅਚਲ ਜੋੜ, ਚੱਲ ਜੋੜ ਅਤੇ ਘੱਟ ਗਤੀ ਵਾਲੇ ਜੋੜ। ਅਚਲ ਜੋੜ ਕੀ ਆ? ਅਚਲ ਜੋੜ ਵਿੱਚ ਇਹਨਾਂ ਜੋੜਾਂ ਵਿੱਚ ਕੀ ਆ, ਕੋਈ ਵੀ ਹਰਕਤ ਆ ਜਿਹੜੀ ਉਹ ਨਹੀਂ ਹੁੰਦੀ, ਉਹ ਅਚਲ ਜੋੜ ਖਵਾਉਂਦੇ ਹਨ। ਇਹਨਾਂ ਜੋੜਾਂ ਦੀਆਂ ਹੱਡੀਆਂ ਦੇ ਸਿਰੇ ਇੱਕ ਦੂਜੇ ਵਿੱਚ ਮਜ਼ਬੂਤੀ ਨਾਲ ਜਿਹੜੇ ਉਹ ਫਸੇ ਹੋਏ ਹੁੰਦੇ ਹਨ, ਜਿਸ ਕਾਰਨ ਇਹਨਾਂ ਜੋੜਾਂ ਵਿੱਚ ਕੋਈ ਖਾਲੀ ਜਗ੍ਹਾ ਨਹੀਂ ਹੁੰਦੀ। ਜਿਸ ਦੇ ਕਾਰਨ ਜੇ ਖਾਲੀ ਜਗ੍ਹਾ ਉਹਨਾਂ ਨੂੰ ਜਗ੍ਹਾ ਹੀ ਨਹੀਂ ਮਿਲੇਗੀ ਤਾਂ ਉਹ ਹਰਕਤ ਜਿਹੜੀ ਉਹ ਨਹੀਂ ਕਰਨੀ। ਇਸ ਲਈ ਇਹਨਾਂ ਨੂੰ ਅਚਲ ਜੋੜ ਕਿਹਾ ਜਾਂਦਾ, ਜਿਵੇਂ ਕਿ ਉਹ ਕਹਿੰਦੇ ਆ ਜੋੜ ਇਹਨਾਂ ਵਿੱਚ ਐਗਜ਼ਾਮਪਲ ਦੇ ਤੌਰ 'ਤੇ ਚਿਹਰੇ ਅਤੇ ਖੋਪੜੀ ਵਿੱਚ ਪਾਏ ਜਾਂਦੇ, ਕਿਉਂਕਿ ਆਪਣੇ ਚਿਹਰੇ ਵਿੱਚ ਕੀ ਗੱਲਾਂ ਵਿੱਚ ਕੋਈ ਹਲਚਲ ਨਹੀਂ ਹੁੰਦੀ, ਉਦੋਂ ਹੀ ਖੋਪੜੀ ਵਿੱਚ ਵੀ ਕੋਈ ਮੂਵਮੈਂਟ ਆਪਾਂ ਨਹੀਂ ਕਰਦੇ। ਅੱਗੇ ਅੱਗੇ ਚੱਲ ਜੋੜ, ਚੱਲ ਜੋੜ ਜਿੱਦਾਂ ਕਿ ਉਹਨਾਂ ਦੇ ਨਾਮ 'ਤੇ ਪਤਾ ਲੱਗਦਾ ਕਿ ਚੱਲ ਜੋੜ ਜਿਨ੍ਹਾਂ ਦੇ ਵਿੱਚ ਹਰਕਤ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਦੇ ਜੋੜਾਂ ਦੀ ਗਿਣਤੀ ਮਨੁੱਖੀ ਸਰੀਰ ਵਿੱਚ ਬਹੁਤ ਜ਼ਿਆਦਾ ਹੈ। ਇਹਨਾਂ ਜੋੜਾਂ ਵਿੱਚ ਹੱਡੀਆਂ ਦੇ ਜਿਹੜੇ ਦੋਵੇਂ ਸਿਰਿਆਂ 'ਤੇ ਕਾਰਟੀਲੇਜ ਦੀ ਤੈਅ ਜਿਹੜੀ ਉਹ ਚੜ੍ਹੀ ਹੁੰਦੀ ਹੈ ਤਾਂ ਜੋ ਕਿ ਹੱਡੀਆਂ ਆਪਸ ਵਿੱਚ ਰਗੜ ਨਾ ਖਾਣ। ਇਹ ਜੋੜ ਵੀ ਜਿਹੜੇ ਅੱਗੇ ਕਾਫੀ 6 ਕਿਸਮ ਦੇ ਅੱਗੇ ਪਾਏ ਜਾਂਦੇ ਆ ਜਿਨ੍ਹਾਂ ਦੇ ਵਿੱਚ ਮੂਵਮੈਂਟ ਪਾਈ ਜਾਂਦੀ ਹੈ। ਅੱਗੇ ਆ ਗਿਆ ਤੁਹਾਡਾ ਘੱਟ ਗਤੀ ਵਾਲੇ ਜੋੜ। ਘੱਟ ਗਤੀ ਵਾਲੇ ਜੋੜ ਕਿਹੜੇ ਆ? ਜਿਨ੍ਹਾਂ ਵਿੱਚ ਸਲਾਈਟਲੀ ਮੂਵੇਬਲ ਜੁਆਇੰਟ ਜਿਹੜੇ ਆ, ਜਿਨ੍ਹਾਂ ਵਿੱਚ ਥੋੜ੍ਹੀ ਜਿਹੀ ਹਰਕਤ ਜਿਹੜੀ ਉਹ ਪਾਈ ਜਾਂਦੀ ਆ। ਅਜਿਹੇ ਜੋੜ ਜਿਸ ਵਿੱਚ ਕਿ ਹੱਡੀਆਂ ਦੇ ਸਿਰੇ ਇੱਕ ਦੂਜੇ ਵਿੱਚ ਫਸੇ ਹੁੰਦੇ ਹਨ, ਪਰ ਇਹਨਾਂ ਵਿੱਚ ਜਿਹੜੀ ਹੈਗੀ ਖਾਲੀ ਜਗ੍ਹਾ ਉਹ ਪਾਈ ਜਾਂਦੀ ਹੈ, ਜਿਸ ਕਾਰਨ ਹੱਡੀਆਂ ਵਿੱਚ ਥੋੜ੍ਹੀ ਹਰਕਤ ਜਿਹੜੀ ਉਹ ਸੰਭਵ ਹੈ, ਭਾਵ ਹਰਕਤ ਹੁੰਦੀ ਹੈ। ਇਹਨਾਂ ਨੂੰ ਘੱਟ ਗਤੀ ਵਾਲੇ ਜੋੜ ਕਿਹਾ ਜਾਂਦਾ ਹੈ। ਇਹਨਾਂ ਹੱਡੀਆਂ ਦੇ ਸਿਰਿਆਂ ਉੱਤੇ ਵੀ ਕਾਰਟੀਲੇਜ ਦੀ ਜਿਹੜੀ ਉਹ ਤੈਅ ਚੜ੍ਹੀ ਹੁੰਦੀ ਹੈ ਤਾਂ ਜੋ ਹੱਡੀਆਂ ਦੇ ਵਿੱਚ ਰਗੜ ਨਾ ਹੋਵੇ। ਐਗਜ਼ਾਮਪਲ ਦੇ ਤੌਰ 'ਤੇ ਇਹ ਚੂਲੇ ਦਾ ਜੋੜ ਜਿਹੜਾ ਹੈਗਾ ਆਪਣਾ ਲੱਕ ਦਾ ਜੋੜਾ। ਅੱਗੇ ਆ ਗਿਆ ਤੁਹਾਡਾ ਫਿਜ਼ੋਲੋਜੀ ਕੀ ਆ? ਫਿਜ਼ੋਲੋਜੀ ਆਪਾਂ ਅਨੋਟਮੀ ਐਂਡ ਫਿਜ਼ੋਲੋਜੀ ਸੀ, ਫਿਜ਼ੋਲੋਜੀ ਕੀ ਆ? ਜੋ ਵੀ ਆਪਣੇ ਮਨੁੱਖੀ ਸਰੀਰ ਵਿੱਚ ਕਿਰਿਆਵਾਂ ਆਪਾਂ ਕਰਦੇ ਹਾਂ, ਅੰਦਰੂਨੀ ਅੰਗਾਂ ਦੁਆਰਾ ਜਿਹੜੀਆਂ ਵੀ ਕਿਰਿਆਵਾਂ ਕਰੀਆਂ ਜਾਂਦੀਆਂ ਉਹਨਾਂ ਦੁਆਰਾ ਜੋ ਵੀ ਪਰਿਵਰਤਨ ਹੁੰਦਾ ਉਸ ਦੇ ਅਧਿਐਨ ਨੂੰ ਫਿਜ਼ੋਲੋਜੀ ਕਿਹਾ ਜਾਂਦਾ ਹੈ। ਆਪਣੇ ਵਿੱਚ ਮਨੁੱਖੀ ਸਰੀਰ ਵਿੱਚ ਕਈ ਤਰ੍ਹਾਂ ਦੇ ਜਿਹੜੇ ਉਹ ਸਿਸਟਮ ਪਾਏ ਜਾਂਦੇ ਆ, ਜਿਵੇਂ ਕਿ ਹੈਗਾ ਉਹ ਸਾਹ ਪ੍ਰਣਾਲੀ ਆ, ਮਲ ਤਿਆਗ ਆ, ਨਾੜੀ ਪ੍ਰਬੰਧ ਆ, ਲਹੂ ਗੇੜ ਆਦਿ ਦੇ ਕੰਮ ਜਿਹੜੇ ਕਰਨ ਦੀ ਵਿਧੀ ਦੀ ਵਿਆਖਿਆ ਕਰਦੇ ਹਨ। ਥੈਂਕ ਯੂ। ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ।